पवन गुरु पाणी पिता माता तरत महत। ये कहानी पंजाब दे एक पिंड दी साल क पुरानी कहानी है जिथों दे वासी सेहत समस्यावां विगड़ रहे वातावरण ते खेती दरपेश चुनौतियां नूं संकट मानदी सी। उन्हां लई एक संकट दी घड़ी सी। संकट दा कारण की सी कि उन्हां इस संकट नूं हल कर लिया? कारण हल कारण ए सी कि उत्थों दे कुछ लोग शब्द तों बेमुख हो रहे सन। ਉਹ ਭਲੇ ਲੋਕ ਵਿਸਾਰ ਗਏ ਸਨ ਕਿ ਪਵਨ ਹੀ ਗੁਰੂ ਹੈ, ਪਾਣੀ ਪਿਤਾ ਸਮਾਨ ਹੈ ਤੇ ਧਰਤੀ ਮਾਂ ਦਾ ਰੂਪ ਹੈ। ਫਿਰ ਉਸ ਪਿੰਡ ਦੇ ਸਿਰੜੀ ਨੌਜਵਾਨਾਂ ਨੇ ਆਪਣੇ ਪੱਲੇ ਇਹ ਗੱਲ ਬੰਨ ਲਈ ਕਿ ਪਰਾਲੀ ਨੂੰ ਤੀਲੀ ਲਾਉਣਾ ਆਪਣੇ ਭਵਿੱਖ ਨੂੰ ਤੀਲੀ ਲਾਉਣਾ ਹੈ। ਜਦੋਂ ਉਹਨਾਂ ਪੌਣਾ 'ਚ ਜ਼ਹਿਰ ਘੋਲਣਾ ਬੰਦ ਕਰ ਦਿੱਤਾ ਤਾਂ ਨਵੀਂ ਸਵੇਰ ਦਾ ਫੁਟਾਰਾ ਹੋਇਆ। ਜਵਾਨੋ, ਆਪਾਂ ਇਸ ਸੰਕਟ ਦਾ ਹੱਲ ਲੱਭਣਾ ਤੇ ਪਰਾਲੀ ਦਾ ਪ੍ਰਬੰਧ ਕਰਨਾ। ਅਸੀਂ ਨਾ ਪਰਾਲੀ ਨੂੰ ਅੱਗ ਲਾਉਣੀ ਆ ਤੇ ਨਾ ਲਾਉਣ ਦੇਣੀ ਆ। ਜੇ ਅੱਗ ਨਹੀਂ ਲਾਉਣੀ ਤਾਂ ਇਸ ਪਰਾਲ ਨੂੰ ਪਹਾੜ ਬਣਾਉਣਾ ਹੈ। ਹਾਂ, ਮੱਥਾ ਲਾਉਣਾ ਇਸ ਪਹਾੜ ਦਾ ਤੇ ਇਸ ਪਿੰਡ ਦੀਆਂ ਸਮੱਸਿਆਵਾਂ ਨਾਲ। ਕਰਨਾ ਕੀ ਹੈ ਫਿਰ ਇਹਦਾ? ਕਰਨਾ, ਪਰਾਲੀ ਨੂੰ ਜ਼ਮੀਨ 'ਚ ਹੀ ਦੱਬਾਂਗੇ ਮਸ਼ੀਨਾਂ ਨਾਲ ਤੇ ਬਿਜਾਈ ਕਰਾਂਗੇ ਹੈਪੀ ਸੀਡਰ ਨਾਲ। ਅਸੀਂ ਵੀ ਤੇਰੇ ਨਾਲ ਆ। ਝੋਨੇ ਦੇ ਵੱਡ ਕਣਕ ਬੀਜ ਦਾ ਹੈਪੀ ਸੀਡਰ ਸੋਹਣੀ। ਝੋਨੇ ਦੇ ਵੱਡ ਕਣਕ ਬੀਜ ਦਾ ਹੈਪੀ ਸੀਡਰ ਸੋਹਣੀ। ਅੱਗ ਲਾਉਣੋਂ ਤੂੰ ਹਟ ਜਾ ਸੋਹਣਿਆ, ਕਿਉਂ ਕਰ ਦੇਣ ਹੋਣੀ ਤੂੰ, ਕਿਉਂ ਕਰ ਦੇਣ ਹੋਣੀ। ਜੋ ਦੱਸਣ ਵਿਗਿਆਨੀ, ਜੋ ਦੱਸਣ ਵਿਗਿਆਨੀ, ਵੰਡ ਦੇ ਗਿਆਨ ਤੂੰ ਹਾਲੀ ਪਾਲੀ। ਧਰਤੀ ਦੀ ਕੁੱਖ ਨੂੰ ਬਾਂਝ ਕਰੇ ਗਾ, ਰੋਕ ਲੈ ਤੀਲੀ ਬਾਲੀ ਨੂੰ, ਰੋਕ ਲੈ ਤੀਲੀ ਬਾਲੀ। ਪੌਣਾ ਦੇ ਵਿੱਚ ਜ਼ਹਿਰ ਘੋਲਣਾ। ਉਹ ਬਾਪੂ ਫੇਰ ਚੱਲਿਆ ਪਰਾਲੀ ਸਾੜਨਾ? ਉਹ ਕਾਕਾ, ਪਰਾਲੀ ਸਾਂਭਣ ਲਈ ਮਜ਼ਦੂਰੀ ਤੇ ਖਰਚਾ ਪਤਾ ਕਿੰਨਾ ਆਉਂਦਾ? ਉਹ ਜਿੱਥੋਂ ਦੋ ਪੈਸੇ ਬਚਦੇ ਆ ਉੱਥੋਂ ਤਾਂ ਬਚਾਈਏ। ਪਰ ਬਾਪੂ ਜੀ, ਦੋ ਪੈਸੇ ਬਚਾਉਣ ਦੀ ਖਾਤਰ 100 ਰੁਪਏ ਦਾ ਨੁਕਸਾਨ ਕਰਾ ਲੈਣਾ, ਇਹ ਕਿੱਥੋਂ ਦੀ ਸਿਆਣਪ ਹੈ? ਖਜ਼ਾਨੇ ਦਾ ਭੰਡਾਰ ਆ ਇਹ ਪਰਾਲ। ਬਈ ਉਹ ਕਿਵੇਂ? ਇਸ ਪਰਾਲ ਦੇ ਵਿੱਚ ਫਾਸਫੋਰਸ, ਗੰਧਕ, ਨਾਈਟ੍ਰੋਜਨ ਤੇ ਪੋਟਾਸ਼ ਵਰਗੇ ਜ਼ਰੂਰੀ ਤੱਤ ਰਹਿ ਜਾਂਦੇ ਆ, ਜਿਨ੍ਹਾਂ ਦੀ ਪੂਰਤੀ ਲਈ ਬਾਅਦ 'ਚ ਆਪਾਂ ਖਾਦਾਂ ਤੇ ਖਾਦਾਂ ਸਿੱਟੀ ਜਾਂਦੇ ਹਾਂ। ਉਹ ਪਰ ਇਸ ਲਈ ਝਾੜ ਵੀ ਤਾਂ ਘੱਟਦਾ ਹੋਣਾ ਪੁੱਤਰਾ। ਝਾੜ ਘੱਟਦਾ ਨਹੀਂ ਬਾਪੂ ਜੀ, 10% ਵਾਧਾ ਹੈ ਤੇ ਨਾਲੇ ਖਰਚਾ ਵੀ ਘੱਟਦਾ ਹੈ। ਹੈ? ਆਹੋ। ਕੱਖ ਪਰਾਲ ਜ਼ਮੀਨ ਦੀ ਪੂੰਜੀ ਵਿੱਚੇ ਵਾ ਕਿਰਸਾਨਾ, ਕੱਖ ਪਰਾਲ ਜ਼ਮੀਨ ਦੀ ਪੂੰਜੀ ਵਿੱਚੇ ਵਾ ਕਿਰਸਾਨਾ। ਤਤ ਉਪਜਾਊ ਫੂਕਣ ਲੋਕੀ, ਆ ਗਿਆ ਬੁਰਾ ਜ਼ਮਾਨਾ ਵੇ, ਆ ਗਿਆ ਬੁਰਾ ਜ਼ਮਾਨਾ। ਸੂਰਮਿਆਂ ਤੂੰ ਹਿੰਮਤ ਕਰਕੇ, ਸੂਰਮਿਆਂ ਤੂੰ ਹਿੰਮਤ ਕਰਕੇ, ਰੋਕ ਹਨੇਰੀ ਕਾਲੀ ਨੂੰ, ਧਰਤੀ ਦੀ ਕੁੱਖ ਨੂੰ ਬਾਂਝ ਕਰੇਗਾ, ਰੋਕ ਲੈ ਤੀਲੀ ਬਾਲੀ ਨੂੰ, ਰੋਕ ਲੈ ਤੀਲੀ ਬਾਲੀ ਨੂੰ। ਪੌਣਾ ਦੇ ਵਿੱਚ ਜ਼ਹਿਰ ਘੋਲਣਾ। ਲੈ ਵੀ ਕਰਤਾਰ ਸਿਆਂ, ਜਵਾਕ ਤਾਂ ਅੱਗੇ ਨਾਲੋਂ ਰਾਜੀ ਆ, ਹੁਣ ਏਦਾਂ ਹੀ ਭਾਫ ਕੱਲ ਵੀ ਦੇਣੀ ਆ। ਪਰ ਇਹਦੇ ਢਿੱਲੇ ਹੋਣ ਦਾ ਕਾਰਨ ਕੀ ਸੀ? ਹੇ ਵਾਹਿਗੁਰੂ, ਇਹ ਕਸ਼ਟ ਜਵਾਕ ਤੇ ਨਹੀਂ ਮਾਪਿਆਂ ਤੇ ਆਇਆ ਕਰੇ। ਅਜਿਹੇ ਕਸ਼ ਨੂੰ ਤੂੰ ਹੀ ਤਾਂ ਵੈਲਕਮ ਕਰਦਾ। ਮੈਂ ਕੀ ਕੀਤਾ? ਤੇਰੇ ਖੇਤਾਂ ਵਿੱਚੋਂ ਧੂੰਆਂ ਨਿਕਲਦਾ ਪਰਾਲ ਦਾ। ਸੋਚ, ਜੇ ਕਿਸੇ ਦੇ ਖੇਤਾਂ ਦਾ ਧੂੰਆਂ ਤੇਰੇ ਘਰ ਦੇ ਜੀ ਨੂੰ ਹਾਨੀ ਪਹੁੰਚਾ ਸਕਦਾ ਤਾਂ ਤੇਰੇ ਖੇਤ ਦਾ ਧੂੰਆਂ ਕਿਸੇ ਦੇ ਘਰੇ ਨਹੀਂ ਜਾਂਦਾ ਹੋਊ। ਠੀਕ ਹੈ, ਹੁਣ ਸਮਝ ਗਿਆ ਮੈਂ। ਬੱਚੇ ਬਿਰਦ ਬਿਮਾਰ ਤੜਪਦੇ, ਧੂੰਆਂ ਜਾਨ ਸੁਕਾਏ। ਬੱਚੇ ਬਿਰਦ ਬਿਮਾਰ ਤੜਪਦੇ, ਧੂੰਆਂ ਜਾਨ ਸੁਕਾਏ। ਸਾਹ ਲੈਣਾ ਵੀ ਔਖਾ ਹੋਇਆ, ਬੰਦਾ ਕਿੱਧਰ ਜਾਏ, ਬੰਦਾ ਕਿੱਧਰ ਜਾਏ। ਗੰਦਲੀ ਪੌਣ ਚ ਬਾਲੇਗਾ ਕਿ, ਗੰਦਲੀ ਪੌਣ ਚ ਬਾਲੇਗਾ ਕਿ, ਦੀਵੇ ਫਿਰ ਦੀਵਾਲੀ ਨੂੰ, ਧਰਤੀ ਦੀ ਕੁੱਖ ਨੂੰ ਬਾਂਝ ਕਰੇਗਾ, ਰੋਕ ਲੈ ਤੀਲੀ ਬਾਲੀ ਨੂੰ,
टोक लै तीली बाड़ी पौणा दे विच जहर घोलना धुआं तंद मिले ते सड़की कंध जही बन जावे धुआं तंद मिले ते सड़की कंध जही बन जावे गड्डियां दे विच गड्डियां वज्जण परदी मौत कलावे रे परदी मौत कलावे पीटी गंड हमेशा पाले पीटी गंड हमेशा पाले ज्ञान दी पाई वाली धरती दी कुख नू बांझ करेगा रोक लै तीली वाली रोक लै तीली वाली ओ पौणा दे विच जहर घोलना लाके अग पराली पौणा दे विच जहर घोलना लाके अग पराली धरती दी कुख नू बांझ करेगा रोक लै तीली वाली रोक लै तीली वाली पौणा दे विच जहर घोलना पवन गुरु पानी पिता माता तरत महत। आओ आज हम सब ये प्रण लें कि चावल के भूसे को नहीं साड़ेंगे और सांस संबंधी होने वाली बीमारियों से बचेंगे।